हेलो स्टूडेंट, गुड मॉर्निंग टू ऑल ऑफ यू। बेटा अज आपां तुहाडा थर्ड चैप्टर कंटिन्यू चल रहा, उस ते ही टॉपिक अटोमिक मिनरल्स बारे पढ़ांगे, परमाणु खनिज पदार्थ। ठीक है, एटॉमिक मिनरल्स जिसनों की कहें पंजाबी विच परमाणु खनिज पदार्थ। ओके बेटा, जिहड़े परमाणु खनिज पदार्थ हुंदे आ इन्ह की वरतों सानू बड़ी ही सावधानी करनी चाहिए है। ठीक है, तो इन्ह की वरतों करने लिए सानू इहदे बारे बहुत ज़्यादा ज्ञान होना चाहिए है, क्योंकि जिहड़े परमाणु हुंदे इन्ह तो जिदा यूरेनियम हो गया, तो इलैक्ट्रिसिटी पैदा की जाती, प्रोड्यूस की जाती है। उस तरह जिहड़े थोरियम हो गया, ठीक है, लिथियम हो गया, बरेलीयम हो गया, जरकोनीयम हो गया, इन्ह तो की आ जिहड़े की हुंदे आ परमाणु वैपन तैयार किए जाते हैं, जिहड़े कि देश लई की हुंदा जां किसी भी कंट्री लई की हुंदा बहुत ज़्यादा डेंजरस हुंदे आ। ओके, तो इन्ह की भी बहुत ज़्यादा इंपॉर्टेंस हैगी आ। ठीक है, इन्हों तो बहुत सारे मतलब कि चीज़ा प्रोड्यूस की जाएँ। फर्स्टली पढ़ते हैं यूरेनियम, थोरियम, बरेलीयम, लिथियम एंड जरकोनीयम एक्सेट्रा आर इनक्लूडेड इन दी कैटेगरी ऑफ एटॉमिक मिनरल्स। ठीक है राजी, जिहड़ा परमाणु खनिज पदार्थों की रसायनी विच यूरेनियम, थोरियम हो गया, बरेलीयम, लिथियम एंड जरकोनीयम जिहड़े ये शामिल होंदे आ। ठीक है, तो ये जिहड़े हैगे आ सारे की आ एटॉमिक मिनरल्स हैगे आ। की हैगे आ? एटॉमिक मिनरल्स। ओके, ये याद रखना तुसीं सारे ने। द एनर्जी विच इज प्रोड्यूस्ड फ्रॉम द मिनरल्स इज नॉन एज एटॉमिक एनर्जी। ठीक है, द अवेलेबिलिटी ऑफ दीज मिनरल्स आर टेक्निकली नो हाउ आर मस्ट। देखो, जिहड़ी ऊर्जा इन्हां खनिज पदार्थों तो पैदा की जाती है उसनूं परमाणु ऊर्जा का नाम दिता जाता। ठीक है, जिहड़े आ हुण वेखो यूरेनियम हो गया, थोरियम हो गया, है ना, तो बरेलीयम, लिथियम एंड जरकोनीयम, इन्हां तो जो ऊर्जा प्राप्त की जाती हैगी आ, ठीक है, उन्हां नूं कहिंदे आ अटोमिक मिनरल्स के नाम नाल जाना जाता उन्होंने। ओके, तो परमाणु ऊर्जा की पैदावार वास्ते इन्हां पदार्थों की मौजूदगी, ठीक है, तो तकनीकी ज्ञान के साधनों का बहुत विकास होना जरूरी है। ठीक है, हुण आपां गल करते हैं जिहड़े इहदे सेंटर बने हुए हैं ना अलग अलग अटोमिक सेंटर हैव बीन एस्टैबलिश इन दी कंट्री लाइक USA, रसिया, जापान, UK एंड इंडिया। आप देखते हैं जिविदा उन्होंने सेंटर दिते हुए अपन, वो कहते USA, रूस, जापान, UK अते भारत वर्गे देशों में परमाणु शक्ति के केंद्र की आ स्थापित किए गए आ। ओके, USA इज़ द लार्जेस्ट प्रोड्यूसर ऑफ यूरेनियम इन द वर्ल्ड। जिहड़ा USA आ संसार का सब तो वड्डा यूरेनियम पैदा करने वाला देश आ। इत्थे बहुत वड्डी मात्रा विच की आ यूरेनियम, जिहड़ा एटॉमिक मिनरल्स जिहड़े इत्थे इह की आ पैदा किया जाता। इह तों की आ इलैक्ट्रिसिटी की आ प्रोड्यूस की जाती है, अटोमिक मिनरल्स तो की है इलैक्ट्रिसिटी की है प्रोड्यूस की जाती है। ओके, इस तो बाद आप गल करते हैं द प्रोडक्शन ऑफ अटोमिक मिनरल्स इन इंडिया इज गिवन एज बिलो। देखो हम भारत में परमाणु पदार्थों की पैदावार हेठ लिखे अनुसार, ये जिहड़े अटोमिक मिनरल्स हैगे आ भारत में भी मिलते हैं सानू, क्योंकि भारत एक इदा का देश है जिते हर एक खनिज पदार्थ, हर एक मिनरल एनर्जी रिसोर्स हो गए, नैचुरल रिसोर्स हो गए,
ਮੈਨਮੇਡ ਰਿਸੋਰਸ ਹੋ ਗਏ, ਇਹ ਕੀ ਹੈ ਭਰਪੂਰ ਹੈ ਇਹਨਾਂ ਰਿਸੋਰਸਾਂ ਨਾਲ। ਤਾਂ ਆਪਾਂ ਯੂਰੇਨੀਅਮ ਦੀ ਗੱਲ ਕਰਦੇ ਹਾਂ, ਹਜ਼ਾਰੀ ਬਾਗ ਝਾਰਖੰਡ ਵਿੱਚ ਇਹ ਅਵੇਲੇਬਲ ਹੈਗਾ ਵਾ, ਬਿਹਾਰ, ਸਹਾਰਨਪੁਰ, ਉੱਤਰ ਪ੍ਰਦੇਸ਼, ਉਦੇਪੁਰ, ਰਾਜਸਥਾਨ, ਇੱਥੋਂ ਕੀ ਹੈ ਇਹ ਕੀ ਹੈ, ਇੱਥੋਂ ਆਪਾਂ ਉਹਨਾਂ ਨੂੰ ਇਹ ਕੀ ਹੈ ਇਹ ਇਲਾਕੇ 'ਚੋਂ ਆਪਾਂ ਨੂੰ ਮਿਲਦੇ ਆ, ਮਿਲਦਾ ਯੂਰੇਨੀਅਮ। ਓਕੇ, ਇਹ ਸਾਰਿਆਂ ਨੇ ਯਾਦ ਰੱਖਣਾ। ਥੋਰੀਅਮ, ਥੋਰੀਅਮ ਕਿੱਥੋਂ ਪ੍ਰੋਡਿਊਸ ਕੀਤਾ ਜਾਂਦਾ, ਕਿਹੜੀ ਸਟੇਟ ਤੋਂ ਆਪਾਂ ਨੂੰ ਮਿਲਦਾ, ਸਟੇਟ ਆਫ ਕੇਰਲਾ, ਝਾਰਖੰਡ, ਬਿਹਾਰ, ਰਾਜਸਥਾਨ ਐਂਡ ਤਾਮਿਲਨਾਡੂ। ਠੀਕ ਹੈ, ਥੋਰੀਅਮ ਕਿੱਥੋਂ ਮਿਲਦਾ, ਕੇਰਲ ਹੋ ਗਿਆ, ਝਾਰਖੰਡ, ਬਿਹਾਰ, ਰਾਜਸਥਾਨ ਐਂਡ ਤਾਮਿਲਨਾਡੂ। ਓਕੇ, ਇਸ ਤੋਂ ਬਾਅਦ ਬੇਟਾ ਆਪਾਂ ਗੱਲ ਕਰਦੇ ਲੀਥੀਅਮ। ਲੀਥੀਅਮ ਆਪਾਂ ਨੂੰ ਕਿੱਥੋਂ ਮਿਲਦਾ, ਜਿਹੜਾ ਲੀਥੀਅਮ ਹੈਗਾ ਵਾ ਉਹ ਝਾਰਖੰਡ, ਠੀਕ ਹੈ, ਮੱਧ ਪ੍ਰਦੇਸ਼, ਰਾਜਸਥਾਨ, ਛੱਤੀਸਗੜ੍ਹ ਐਂਡ ਕੇਰਲਾ ਸਟੇਟ, ਇਹ ਜਿਹੜੇ ਰਾਜ ਹੈਗੇ ਆ ਇਹਨਾਂ ਤੋਂ ਕੀ ਆਪਾਂ ਨੂੰ ਇਹ ਚੀਜ਼ ਮਿਲਦੀ ਹੈ। ਓਕੇ, ਇੱਥੇ ਵੱਡੀ ਮਾਤਰਾ ਵਿੱਚ ਇਹ ਚੀਜ਼ ਪਾਈ ਜਾਂਦੀ ਹੈ, ਇੱਥੇ ਭੰਡਾਰ ਹੈ, ਠੀਕ ਹੈ ਇਹਨਾਂ ਦੇ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਜਿਹੜੇ ਇਹ ਮਿਨਰਲਸ ਹੁੰਦੇ ਆ, ਇਹਦੀ ਬਹੁਤ ਜ਼ਿਆਦਾ ਮਹੱਤਤਾ ਹੁੰਦੀ ਹੈ, ਠੀਕ ਹੈ, ਐਟੋਮਿਕ ਮਿਨਰਲਸ ਦੀ, ਇਹਤੋਂ ਬਹੁਤ ਜ਼ਿਆਦਾ ਮਤਲਬ ਕਿ ਪਰਮਾਣੂ ਵੈਪਨ ਬਣਾਏ ਜਾਂਦੇ ਆ, ਇਲੈਕਟ੍ਰੀਸਿਟੀ ਪੈਦਾ ਕੀਤੀ ਜਾਂਦੀ ਆ, ਹੋਰ ਜਿਹੜੀਆਂ ਇੰਡਸਟਰੀਆਂ ਹੁੰਦੀਆਂ ਉਹਨਾਂ ਵਿੱਚ ਇਹ ਮਤਲਬ ਕਿ ਇਹਨਾਂ ਤੋਂ ਕੀ ਆ ਯੂਜ਼ ਕੀਤੇ ਜਾਂਦੇ, ਇਹ ਇਸ ਤਰ੍ਹਾਂ ਇਹਨਾਂ ਦੀ ਬਹੁਤ ਜ਼ਿਆਦਾ ਰੂਪ ਵਿੱਚ ਯੂਜ਼ ਕੀਤੇ ਜਾਂਦੇ, ਇਹਨਾਂ ਨੂੰ ਕੀਤਾ ਜਾਂਦਾ। ਓਕੇ, ਦੀਜ਼ ਐਟੋਮਿਕ ਮਿਨਰਲਸ ਸ਼ੁੱਡ ਬੀ ਯੂਜ਼ ਵੈਰੀ ਕੇਅਰਫੁਲੀ, ਠੀਕ ਹੈ। ਤਾਂ ਇਹਨਾਂ ਪਰਮਾਣੂ ਖਣਿਜ ਪਦਾਰਥਾਂ ਦੀ ਵਰਤੋਂ ਬੜੀ ਹੀ ਸਾਵਧਾਨੀ ਨਾਲ ਸਾਨੂੰ ਕੀ ਆ ਕਿ ਕਰਨੀ ਚਾਹੀਦੀ ਹੈ, ਠੀਕ ਆ। ਜੇਕਰ ਅਸੀਂ ਇਹਨਾਂ ਦੀ ਵਰਤੋਂ ਬੜੀ ਸਾਵਧਾਨੀ ਨਾਲ ਨਾ ਕਰਾਂਗੇ ਤਾਂ ਇਹ ਸਾਡੇ ਲਈ ਇੱਕ ਖਤਰਨਾਕ ਸਾਬਤ ਹੋ ਸਕਦੀ ਹੈ। ਦੀ ਸ਼ੁੱਡ ਓਨਲੀ ਬੀ ਯੂਜ ਫੋਰ ਦੀ ਡਿਵੈਲਪ ਆਫ ਦੀ ਕੰਟਰੀ ਬਾਏ ਜਨਰੇਟਿੰਗ ਐਨਰਜੀ ਐਂਡ ਨੋਟ ਫਾਰ ਡਿਸਟ੍ਰੈਕਸ਼ਨ ਐਂਡ ਪੋਲਿਊਸ਼ਨ, ਇਟ ਵਿਲ ਬੀ ਏ ਵੈਰੀ ਵਾਈਜ਼ ਸਟੈਪ। ਓਕੇ, ਤਾਂ ਕੀ ਹੋਣਾ ਚਾਹੀਦਾ ਕਿ ਜਦੋਂ ਕਹਿੰਦੇ ਇਹਦੀ ਵਰਤੋਂ ਕਦੋਂ ਕਰਨੀ ਚਾਹੀਦੀ, ਜਿਹੜੇ ਐਟੋਮਿਕ ਮਿਨਰਲਸ ਹੁੰਦੇ ਇਹਨਾਂ ਦੀ ਵਰਤੋਂ ਕਦੋਂ ਕਰਨੀ ਚਾਹੀਦੀ ਸਾਨੂੰ, ਉਹ ਕਹਿੰਦੇ ਦੇਸ਼ ਦੀ ਉੱਨਤੀ ਵਾਸਤੇ ਹੀ ਇਹਨਾਂ ਦੀ ਵਰਤੋਂ ਕਰਨੀ ਚਾਹੀਦੀ ਆ, ਨਾ ਕਿ ਤਬਾਹੀ ਅਤੇ ਪੋਲਿਊਸ਼ਨ ਪੈਦਾ ਕਰਨ ਲਈ, ਠੀਕ ਆ। ਇਸ ਵਿੱਚ ਹੀ ਸਾਡੀ ਸਮਝ ਹੋਵੇਗੀ, ਭਾਵ ਅਸੀਂ ਜੇਕਰ ਇਹਨਾਂ ਦੀ ਵਰਤੋਂ ਵਧੀਆ ਢੰਗ ਨਾਲ ਕਰਦੇ ਹਾਂ ਤਾਂ ਇਸ ਵਿੱਚ ਕੀ ਅਸੀਂ ਸਾਡਾ ਸਿਆਣਾਪਣ ਹੋਵੇਗਾ। ਦੇਖੋ ਜਿੰਨੇ ਵੀ ਮਿਨਰਲਸ ਹੈਗੇ ਆ, ਠੀਕ ਆ, ਉਹਨਾਂ ਜੋ ਵੀ ਆਪਾਂ ਪੜ੍ਹੇ ਆ, ਨੈਚੁਰਲ ਹੋ ਗਏ, ਮੈਨਮੇਡ ਹੋ ਗਏ, ਠੀਕ ਆ, ਬਣਾਏ ਉਹਨਾਂ ਦੁਆਰਾ ਬਣਾਏ ਗਏ ਆ, ਤਾਂ ਜਿਹੜੇ ਮਿਨਰਲਸ ਹੈਗੇ ਆ ਐਗਜ਼ੌਸਟੇਬਲ ਹੈਗੇ ਆ, ਨਾ ਨੋਨ ਐਗਜ਼ੌਸਟੇਬਲ ਹੈਗੇ ਆ, ਇਹ ਸਾਰੇ ਕੀ ਆ ਇਹਨਾਂ ਦੀ ਵਰਤੋਂ ਬੜੀ ਹੀ ਧਿਆਨਪੂਰਵਕ, ਬੜੀ ਹੀ ਕੇਅਰਫੁਲੀ ਢੰਗ ਨਾਲ ਕਰਨੀ ਚਾਹੀਦੀ ਆ, ਤਾਂ ਕਿ ਆਉਣ ਵਾਲੇ ਸਮੇਂ ਵਿੱਚ ਕੀ ਆ ਸਾਨੂੰ ਸਾਡੀਆਂ ਜਿਹੜੀਆਂ ਪੀੜ੍ਹੀਆਂ ਹੈਗੀਆਂ ਉਹਨਾਂ ਵਾਸਤੇ ਵੀ ਸੰਭਾਲ ਕੇ ਰੱਖ ਸਕੀਏ। ਜਿੱਦਾਂ ਵਾਟਰ ਹੋ ਗਿਆ, ਹੈ ਨਾ, ਪੈਟਰੋਲੀਅਮ ਹੋ ਗਿਆ, ਇਹ ਸਾਰੀਆਂ ਚੀਜ਼ਾਂ ਨੂੰ ਬੜੇ ਧਿਆਨਪੂਰਵਕ ਢੰਗ ਨਾਲ ਕੀ ਆ ਯੂਜ਼ ਕਰਨਾ ਚਾਹੀਦਾ, ਤਾਂ ਕਿ ਜਿਹੜੀਆਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਉਹਨਾਂ ਲਈ ਆਪਾਂ ਇਹਨੂੰ ਕੀ ਆ ਸੰਭਾਲ ਸਕੀਏ। ਆਈ ਹੋਪ ਕਿ ਤੁਹਾਨੂੰ ਬੇਟਾ ਸਮਝ ਲੱਗਿਆ ਹੋਵੇਗਾ ਚੰਗੀ ਤਰ੍ਹਾਂ। ਅਤੇ ਬੇਟਾ ਅੱਜ ਤੁਸੀਂ ਇਹਨੂੰ ਕੀ ਆ ਇਸ ਲੈਕਚਰ ਨੂੰ ਸੁਣਨਾ ਔਰ ਧਿਆਨ ਨਾਲ ਜੋ ਪਿਛਲੇ ਤੁਹਾਨੂੰ ਲੈਕਚਰ ਡਿਲੀਵਰ ਕੀਤੇ ਗਏ ਇਸ ਚੈਪਟਰ ਦੇ ਉਹਨਾਂ ਨੂੰ ਵੀ ਸੁਣਨਾ। ਅਤੇ ਜਦੋਂ ਆਪਣਾ ਇਹ ਲੈਸਨ ਕੰਪਲੀਟ ਹੋ ਗਿਆ, ਇਹ ਲੈਸਨ ਦਾ ਇੱਕ ਟੋਪਿਕ ਹੋਰ ਰਹਿ ਗਿਆ, ਇਸ ਤੋਂ ਬਾਅਦ ਮੈਂ ਤੁਹਾਨੂੰ ਆਨਸਰ ਕੀ ਪਾਵਾਂਗਾ, ਠੀਕ ਆ, ਉਹ ਤੁਸੀਂ ਕਰਨਾ, ਫਿਰ ਕਾਪੀ 'ਤੇ ਰਾਈਟ ਕਰਨਾ। ਓਕੇ ਬੇਟਾ, ਥੈਂਕ ਯੂ।